ਮੈਂ ਰੋਸਟ ਇੱਕ ਫਰੈਸ਼ ਹੀ ਕੈਨੇਡੀਅਨ ਹੈਗਾ ਵਾ ਚਲੋ ਉਮਰ ਚ ਵੱਡਾ ਹੋਊਗਾ ਬਾਈ ਆਪਾਂ ਨਾਲੋਂ ਮਤਲਬ ਰੋਸਟ ਚਲੋ ਕਰਦਾ ਵਾ ਆਪਾਂ ਮੀਨਸ ਉਹਦੀ ਵੀ ਪ੍ਰਵਾਹ ਨੀ ਕਰੀ ਦੀ ਚਲੋ ਰੋਸਟ ਕਰਦੇ ਆ ਥੋੜਾ ਹੋਰ ਆਪਾਂ ਵੀ ਪ੍ਰਮੋਟ ਹੋ ਗਏ 500,000 ਰੁਪਇਆ ਵੱਧ ਆ ਗਿਆ ਹੁਣ ਉਹਨਾਂ ਵੀ ਸਾਡੇ ਰੋਸਟ ਦੇ ਨਾਲ ਫਿਰ ਹੋਰ अच्छा रोस्टरां तो गल आई कि रोस्ट करते हैं थोनू ही क्यों लोग इन्ना रोस्ट करते हैं तुसी क्यों मौका दें कमेंट बड़े करते पता हूं बंदा इन्ना नहीं सहन कर सकता नहीं कई मैम सहन हों गल वेखो मेनू गाल कढो जिन्हें कढ़नी है पर एक फैमिली का की विच दोष है गाला टिकटॉक थोड़ा बहुत चलता हों फिर टिकटॉक जो बैन हो गया फिर इंस्टाग्राम आ गया फिर थोड़ी देर आ गए फेमस हो गए जिदा अपने आप ही कह दें मैम कि वैसे बहुत फेमस हो कोशिश भी करनी मैं फिल्मी लाइन च भी जावां ठीक है अच्छा मान लो हुण जिवें फिल्मां आउंदियां ने तुहानूं फिल्मां कौन दऊगा मैं लक्षु हाजिर हाँ लैके एक होर शख्स नूं जिन्हां दी जिन्नी तारीफ की जाए उन्नी घट है रीलां वाले बदमाश भी कहिंदे आ उन्हां नूं आओ तुहानूं मिलवाने आ मयंक शर्मा दे नाल हां जी मयंक जी सत श्री अकाल की हाल चाल सत श्री अकाल मैडम जी बस वधिया तुसीं सुनाओ तुहाडी बड़ी चर्चा सुनी है अजकल बस मैम इंस्टाग्राम ते यूट्यूब ते काफी ज्यादा चर्चा दे विच्चों चक्कर की है बस मैम इदां ही बस रील्स वगैरह बनाई दियां वा ते इदां ही चर्चा माड़ी मोटी हो जांदी आ अच्छा बाकी चलो थोड़ी बहुत लोकी सपोर्ट करते हैं तो ठीक है ना बाकी आपां कदी अपने नूं कहया नहीं आपां बड़े फेमस है आपां वी आम ही है इदां नॉर्मल हुंदे सारे हां ठीक है जी अच्छा तो जिहड़ियां थोड़ियां रीलां है ना रील्स दी आपां गल करिए तुसीं जिहड़ियां रील्स बनाणियां शुरू कीतियां इह मतलब कदों तों शुरू कीतियां मैम जिद्दां कि पहले टिकटॉक आया सीगा ते टिकटॉक ते ना मीनस लोकी बनांदे हुंदे सी रील्स उते टिकटॉक बनाते वीडियोस बनाते ते मतलब उही आपां वेखीदा है कि यार की चक्कर हैगा की सीन हैगा ते आपां मींस हौली हौली बनानियां स्टार्ट कीतियां हैगियां वीडियोस वगैरह ते फर्स्ट वीडियो बनाई सी उत्ते ते मतलब इतना नहीं ही लाइक लूक वगैरह नहीं सी आंदे हुंदे ते टिकटॉक ते मींस थोड़ा बहुत चलदा हुंदा सीगा फिर टिकटॉक जदों बैन हो गया फिर इंस्टाग्राम आ गया फिर थोड़ी देर तुसीं उत्ते आ गए हां जी फिर तुसीं फेमस हो गए जिदा तुसीं अपने आप ही कह दिंदे हो नहीं यार चलो थोड़ा बहुत है तुहानूं इह वहम किन्ने पाया वैसे तुसीं बहुत फेमस हो नहीं वहम किन्ने उदां लोकी जिवें जाईदा ना लोकी फोटो वगैरह खिचांदे आ वधिया साडे नाल हां जी खिचांदे हुंदे आ अच्छा फोटोज खिचांदे हुंदे आ इदां ही बाहर फोटो खिचाणी है ते तुहाडे तों की सिख रहे हो वैसे मैं तो मैम की सिखना उहनां ने ओह वी वेखदे मतलब सारिआं दा मतलब जदों फोटो खिचांदे ना जिवें मेरे फ्रेंड्स हुंदे ना ਹੁਣ ਉਹ ਵੀ ਦੇਖਦੇ ਆ ਯਾਰ ਕਿੱਦਾਂ ਇਹਨਾਂ ਫੋਟੋ ਖਿਚਾਉਂਦੇ ਆ ਕਈ ਜੈਲਸੀ ਵੀ ਕਰਦੇ ਆ ਤੁਹਾਡੇ ਤੋਂ ਹਾਂਜੀ ਕਈ ਲੋਕੀ ਜੈਲਸੀ ਕਰਦੇ ਆ ਕਿ ਇਹਦੇ ਨਾਲ ਲੋਕੀ ਫੋਟੋ ਖਿਚਾਉਂਦੇ ਆ ਚੱਕਰ ਕੀ ਆ ਹਾਂ ਤੁਹਾਡਾ ਡਾਇਲੌਗ ਕਿ ਲੋਕ ਬਹੁਤ ਮੱਚਦੇ ਆ ਲੋਕ ਮੱਚਦੇ ਬਹੁਤ ਮੱਚਦੇ ਆ ਉਹ ਕਿਉਂ ਮੱਚਦੇ ਆ ਵੈਸੇ ਕੋਈ ਗੱਲਬਾਤ ਨਹੀਂ ਹੈ ਤਾਂ ਦੇਖੋ ਮੈਂ ਨਹੀਂ ਨਹੀਂ ਮੈਂ ਲੋਕ ਪਤਾ ਕਿਉਂ ਮੱਚਦੇ ਮੈਂ ਤੁਹਾਨੂੰ ਦੱਸਦਾ ਚੱਕਰ ਪਤਾ ਕੀ ਹੁੰਦਾ ਵਾ ਇੱਕ ਥੋੜੀ ਲੁੱਕ ਵਾਈਜ਼ ਮੈਂ ਚਲੋ ਐਦਾਂ ਦਾ ਬੰਦਾ ਤੁਸੀਂ ਆਪਣੇ ਆਪ ਨੂੰ ਬੜਾ ਸਮਾਰਟ ਕਹਿੰਦੇ ਹੋ ਲੁੱਕ ਵਾਈਜ਼ ਨਹੀਂ ਮੈਂ ਕਿਹਾ ਸਮਾਰਟ ਕਿਹੜਾ ਇਹ ਲੋਕੀ ਕਹਿ ਦਿੰਦੇ ਆ ਕਿ ਚਲੋ ਠੀਕ ਹੈ ਯਾਰ ਤੇਰੀ ਲੁੱਕ ਬੜੀ ਵਧੀਆ ਕਿਲਰ ਜੀ ਲੁੱਕ ਹੈਗੀ ਤੇਰੀ ਕਿਲਰ ਓ ਮਾਈ ਗੋਡ ਤੇ ਮਤਲਬ ਵਾਲ ਵੂਲ ਵੇਖਦੇ ਵਾਲੀਆਂ ਵੂਲੀਆਂ ਟੈਟੂ ਵਗੈਰਾ ਬਣਾਏ ਹੋਏ ਆ
वोट बनी नी पर मैरिज सर्टिफिकेट बना की तैयारी कर रहे हैं नहीं मैम मैरिज वगैरह मतलब लोगों ने तो इदा ही एक हवा बनाता मैरिज का है ना लोग अच्छा हानू इन्होंने पता लोग अपने वालों ज्यादा गैस ला लेंगे जे अच्छा नहीं पर थोड़ी ता सारे पासे भाभी जी दी पूरी पहचान आ सोशल मीडिया वाले नु पता है लेकिन थोड़े कुत्ते नु नहीं हैगी ओ मैं ब्लॉग च देखया थी ओ गल गलत आ घर दी नूं दी पहचान नहीं कराई तुसी नहीं कुत्ते नु तो पहचान पूरी हैगी भौंक रहा सी ना उस टाइम ते बहुत ज्यादा सारा कुछ नोटिस कीता सी मैं भी नहीं कुत्ते ने तो पहचान पूरी है कुत्ते ने पता भाभी है की है साडी अच्छा तो भाभी जी दा क्या हाल है भाभी जी बस वधिया ठीक है वधिया हां जी थोड़ी एज कितनी है मेरे मैम 19 है जी तो तुसी मतलब की ए की सोच के इस रास्ते वाल तुर पे ते मैम रील्स पे छे मींस इदा सीगा की आपा रील्स वगैरह बनानी होंदी है ठीक है ओदा दी नहीं कोई गल है की किसे मतलब नहीं रिश्ता कराया हैगा जिन्ने भी रोस्टर है छड़े ही नहीं कोई जिन्ने रीलां हर एक रोस्ट करते फालतू भी बहुत बोलते हैं इंस्टाग्राम पे सारे गाल गुल कट दें ये तू वो तू इदा तू ओदा है ना ते मीनस रोस्टर की मैं बोधी परवाह नहीं करता है कोई भी नहीं परवाह करता है जिवे मेरे ते जो रोस्ट होया ना मैं खुश होया मैं चलो फेमस तो चलो ठीक थोड़े बहुत तो है ही ना ते उन्हें होर कर दिता जिन्हें रोस्ट किया सारे फेमस ठीक है अगे बस इतना ही रोस्टर नु बाकी इतना अच्छा रोस्ट मतलब अगले रोस्ट कर दिया ते थानू नहीं लगता कि कितने ना कितने जनता भी मौका दिंदी है लाइक नहीं मैं रोस्टर कई गल सही हों मैं रोस्ट वेखदा पर रोस्ट मेनू वेख भी आसान वा हूं कई मीन चलो मैं पता रोका किया चलो रोस्ट चलो बनता ही हो गया रोस्ट चक्कर नहीं ना होर भी जेडे इंस्टाग्राम ते गए उन्होंने भी रोस्ट होंगे जी लेकिन मैसेज दे रहे हो जिवें थोड़िया रील्स दी आपां गल करिए व्याह वाला चलो रोके वाला सॉरी मैटर तां साइड ते करदे आपां जिवें तुसी भी गालां कढ़दे हो मैनू लगदा कि इवन कि सबनू लगदा होगा कि थोनू अच्छा मैसेज देना चाहिए ताकि थोनू कोई रोस्ट ना करे ओ तो चलो रिश्ते वाली गल साइड ते रही लेकिन थानू रोस्ट करन दा खुद भी मौका नहीं देना चाहिदा क्योंकि रील्स दे विच अच्छा मैसेज देना चाहिदा लोग तुहाडे तो कुछ सीखण ओही मैं दसदा वेखो जो आपां अच्छा मैसेज दिंदे आ ठीक है हुण मैं एक रील भी बनाई सीगी उत्ते मैं पाई होई आ पिन भी कीती होई आ रील कि इदां लोकी फालतू बोलदे आ माड़ा चंगा बोलदे ठीक है ओह भी मैं एक मतलब सही गल्लां ही कहियां सी विच बट गाला वाली रील पहले पाई सी जिहड़ी मैं पिन कीता वीडियो च मैं
ਕਹਿੰਦਾ ਪਿਆ ਮੈਂ ਕਿੱਦਾਂ ਨਾ ਕਰਿਆ ਕਰ ਉਹ ਬਾਅਦ ਚ ਬਣਾਈ ਸੀਗੀ ਓਕੇ ਜਿਹੜੀ ਗਾਲਾਂ ਵਾਲੀ ਰੀਲ ਸੀਗੀ ਨਾ ਉਹਦਾ ਕੀ ਚੱਕਰ ਸੀਗਾ ਲੋਕ ਨਾ ਕਮੈਂਟ ਬੜੇ ਕਰਦੇ ਸੀਗੇ ਤੇ ਤੁਹਾਨੂੰ ਪਤਾ ਹੁਣ ਬੰਦਾ ਇੰਨਾ ਨਹੀਂ ਸਹਿਨ ਕਰ ਸਕਦਾ ਨਹੀਂ ਕਿ ਮੈਮ ਸਹਿਨ ਹੁੰਦਾ ਸਹੀ ਹੈ ਪਤਾ ਗੱਲ ਕੀ ਵੇਖੋ ਮੈਨੂੰ ਗਾਲ ਕੱਢੋ ਜਿੰਨੇ ਕੱਢਣੇ ਆ ਪਰ ਇੱਕ ਫੈਮਿਲੀ ਦਾ ਕੀ ਵਿੱਚ ਦੋਸ਼ ਹੈਗਾ ਨਾ ਸਾਡੀ ਫੈਮਿਲੀ ਨੂੰ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਰੀਲਸ ਬਣਾਉਂਦੇ ਆ ਜੋ ਵੀ ਸਾਡਾ ਲਾਈਫ ਚੱਲਦੀ ਪਈ ਹੈ ਸਾਡੀ ਫੈਮਿਲੀ ਸਾਨੂੰ ਸਪੋਰਟ ਕਰਦੀ ਹੈ ਤੇ ਲੋਕਾਂ ਨੇ ਮੀਨਸ ਗਾਲਾਂ ਕੱਢਣੀਆਂ ਤੇ ਨਹੀਂ ਮੈਨੂੰ ਵੀ ਕਈ ਵਾਰ ਬਰਦਾਸ਼ਤ ਹੁੰਦਾ ਹੈ ਮੈਂ ਮੈਮ ਡਿਪਰੈਸ਼ਨ ਚ ਵੀ ਇੱਕ ਵਾਰ ਰਹਿ ਚੁੱਕਾ ਵਾਂ ਤੇ ਮੀਨਸ ਮੈਨੂੰ ਫਿਰ ਪਤਾ ਨਹੀਂ ਲੱਗਦਾ ਹੁੰਦਾ ਕਿ ਮਤਲਬ ਰੀਲਸ ਵਗੈਰਾ ਬਣਾਉਣੀ ਰੀਲਸ ਕਰਕੇ ਨਹੀਂ ਰੀਲਸ ਕਰਕੇ ਨਾ ਮੇਰੇ ਹੋਇਆ ਸੀ ਥੋੜੀ ਪ੍ਰੋਬਲਮ ਹੋਈ ਕੋਈ ਇਦਾਂ ਦੀ ਜੀ ਜੀ ਤੇ ਇਦਾਂ ਮੈਂ ਡਿਪਰੈਸ਼ਨ ਚ ਵੀ ਰਿਹਾ ਸੀਗਾ ਤੇ ਉਸ ਤੋਂ ਬਾਅਦ ਥੋੜਾ ਮਾਈਂਡ ਵੀ ਉਸ ਹਿਸਾਬ ਦਾ ਹੋ ਗਿਆ ਉਧਰੋਂ ਲੋਕੀ ਨਾ ਗਾਲਾਂ ਗੁਲਾਂ ਬੜੀਆਂ ਫਾਲਤੂ ਕੱਢਦੇ ਹੁੰਦੇ ਸੀਗੇ ਤੇ ਫਿਰ ਉਹ ਵੀ ਬਰਦਾਸ਼ਤ ਚਲੋ ਹਾਂ ਇਹ ਗੱਲ ਤਾਂ ਤੁਹਾਡੀ ਮੈਂ ਨਾਲ ਸਹਿਮਤ ਆ ਕਿ ਕਿਸੇ ਨੂੰ ਚਲੋ ਧਮਕੀਆਂ ਦੇਣਾ ਇਹ ਉਹ ਇਦਾਂ ਕਰ ਦਾਂਗੇ ਉਦਾਂ ਕਰ ਦਾਂਗੇ ਉਹ ਗਲਤ ਆ ਇਹ ਮੈਮ ਇੱਕ ਵਾਰੀ ਮੈਨੂੰ ਧਮਕੀ ਆਈ ਸੀਗੀ ਮੈਂ ਮੀਨਸ ਫਰੈਂਡਸ ਨਾਲ ਬੈਠ ਕੇ ਨਾ ਸਿੰਪਲ ਇੱਕ ਵੀਡੀਓ ਬਣਾਈ ਸੀਗੀ ਠੀਕ ਹੈ ਉਹ ਵੀ ਮੈਨੂੰ ਹੁਣ ਵੇਖੋ ਮੈਂ ਉਦਾਂ ਤੇ ਮੈਂ ਬਦਮਾਸ਼ੀ ਵਾਲੇ ਗਾਣੇ ਤੇ ਵੀਡੀਓਸ ਬਣਾਉਂਦਾ ਨਹੀਂਗਾ ਜੀ ਇੱਕ ਅੱਧੀ ਮੇਰੀ ਰੀਲ ਦੇ ਵਿੱਚ ਹੋਣੀ ਆ ਇੱਕ ਦਾ ਦੋ ਹੋਣੀਆਂ ਵਾ ਮੈਨੂੰ ਮੈਮ ਪ੍ਰੋਮੋਸ਼ਨਸ ਆ ਜਾਂਦੀਆਂ ਇੱਕ ਸੌਂਗ ਦੀਆਂ ਅੱਛਾ ਤੇ ਉਹ ਸੌਂਗ ਹੀ ਹੁਣ ਬਦਮਾਸ਼ਾਂ ਵਾਲਾ ਹੋਊਗਾ ਹੁਣ ਮੈਂ ਤੇ ਹੁਣ ਕਰਨਾ ਹੀ ਨਾ ਫਿਰ ਕੁਝ ਮੇਰਾ ਕੀ ਦੋਸ਼ ਆ ਮੀਨਸ ਇਦਾਂ ਉਹ ਧਮਕੀਆਂ ਲਾ ਦਿੰਦਾ ਇੱਕ ਜੀ ਤੈਨੂੰ ਮਾਰ ਦੇਣਾ ਤੈਨੂੰ ਜੇ ਤੈਨੂੰ ਉਹ ਮੈਂ ਘੁੰਮਦਾ ਫਿਰਦਾ ਵਾ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਮੈਂ ਜਾਣਾ ਨਾ ਬਾਰੇ ਥੋੜੇ ਆਪਾਂ ਘਰੇ ਡਰ ਕੇ ਬੈਠੇ ਰਹੀਦਾ ਚਲੋ ਉਹ ਤਾਂ ਗਲਤ ਹੈ ਕਿ ਬਾਕੀ ਫੇਸ ਵਗੈਰਾ ਕਵਰ ਕਰਦਾ ਬਾਕੀ ਇੰਨਾ ਹੀ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਮੈਂ ਇੱਕ ਵੇਖੋ ਰੀਲਸ ਬਣਾਉਂਦੇ ਹਾਂ ਜੀ ਬਿਲਕੁਲ ਜਾਂ ਇੱਕ ਰਿਸ਼ਤਾ ਹੋਇਆ ਵਾ ਕੋਈ ਮੈਂ ਕੋਈ ਗਲਤ ਕੰਮ ਤੇ ਨਾ ਕੋਈ ਕੀਤਾ ਕੋਈ ਗਲਤ ਕੰਮ ਮੈਂ ਕੋਈ ਕੀਤਾ ਹੋਵੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਹੋਵੇ ਤੇ ਲੋਕੀ ਮੈਨੂੰ ਧਮਕੀਆਂ ਦੇਣ ਜਾਂ ਮੈਂ ਕਿਸੇ ਮਤਲਬ ਕੋਈ ਵੀ ਗਲਤ ਟਾਈਮ ਦੀ ਰੀਲ ਪਾਉਂਦਾ ਵਾ ਧਮਕੀਆਂ ਵੀ ਦੇਣ ਮੈਂ ਮੰਨਾਂ ਵੀ ਤੇ ਮੈਮ ਇਦਾਂ ਲੋਕੀ ਮੀਨਸ ਗਾਲਾਂ ਗੁਲਾਂ ਬੜੀਆਂ ਕੱਢਦੇ ਸੀਗੇ ਤੇ ਕਈ ਵਾਰੀ ਮੈਮ ਨਹੀਂ ਬਰਦਾਸ਼ਤ ਹੁੰਦਾ ਹਨਾ ਕਈ ਵਾਰ ਬੰਦਾ ਆਪਣੀ ਫੈਮਿਲੀ ਕੋਈ ਪ੍ਰੋਬਲਮ ਤੋਂ ਥੋੜਾ ਦੁਖੀ ਹੁੰਦਾ ਵਾ ਉਹ ਅੱਗੇ ਹੀ ਫੋਨ ਖੋਲੀ ਤੇ ਅੱਗੇ ਕਮੈਂਟ ਆ ਜਾਂਦਾ ਵਾ ਕਿ ਇਦਾਂ ਗਾਲਦਾ ਹੁਣ ਕਈ ਵਾਰੀ ਆਪਾਂ ਨੂੰ ਚਲੋ ਸਭ ਨੂੰ ਗੁੱਸਾ ਮੈਮ ਚੜਦਾ ਵਾ ਇੱਥੇ ਕੋਈ ਨਹੀਂ ਹੈ ਜਿਹਨੂੰ ਗੁੱਸਾ ਚੜਦਾ ਸਭ ਨੂੰ ਗੁੱਸਾ ਚੜਦਾ ਵਾ ਤੇ ਇਦਾਂ ਮੀਨਸ ਫਾਲਤੂ ਲੋਕੀ ਕਮੈਂਟ ਕਰਦੇ ਤੁਹਾਡੇ ਇੰਟਰਵਿਊ ਥੱਲੇ ਵੀ ਲੋਕੀ ਕਮੈਂਟ ਕਰਨਗੇ ਮੇਰੇ ਬਾਰੇ ਬੋਲਣਗੇ ਮਾੜਾ ਚੰਗਾ ਪਰ ਮੈਂ ਮੈਮ ਉਸ ਚੀਜ਼ ਦੀ ਪਰਵਾਹ ਨਹੀਂ ਕਰਦਾ ਵੇਖੋ ਇੱਥੇ ਬਾਲੀਵੁੱਡ ਦੇ ਸਟਾਰ ਆ ਪੰਜਾਬੀ ਇੰਡਸਟਰੀ ਦੇ ਸਟਾਰ ਆ ਸਿੰਗਰਸ ਹੈਗੇ ਆ ਲੋਕੀ ਉਹਨਾਂ ਨੂੰ ਨਹੀਂ ਬਖਸ਼ਦੇ ਅਸੀਂ ਤਾਂ ਫਿਰ ਬਹੁਤ ਛੋਟੇ ਹੈਗੇ ਆ ਮੈਂ ਕਹਿ ਲੱਗੀ ਸੀ ਤੁਸੀਂ ਕਹਿ ਲੱਗੇ ਕਿ ਮੈਂ ਵੀ ਬਹੁਤ ਵੱਡਾ ਸਟਾਰ ਨਹੀਂ ਨਹੀਂ ਮੈਮ ਵੱਡੇ ਸਟਾਰ ਕਿੱਥੋਂ ਦਾ ਸਾਪਾ ਜੀ ਅੱਛਾ ਰੋਸਟ ਰੋਸਟ ਦੀ ਗੱਲ ਕਰ ਰਹੇ ਸੀ ਕਿ ਤੁਹਾਨੂੰ ਰੋਸਟ ਕੀਤਾ ਜਾਂਦਾ ਹੈਨਾ ਤੁਸੀਂ ਇਸ ਬਾਰੇ ਕੀ ਕਹਿਣਾ ਹੈ ਤੁਹਾਡਾ ਮੈਮ ਰੋਸਟ ਇੱਕ ਫਰੈਸ਼ ਹੀ ਕੈਨੇਡੀਅਨ ਹੈਗਾ ਵਾ ਚਲੋ ਉਮਰ ਚ ਵੱਡਾ ਹੋਊਗਾ ਬਾਈ ਆਪਾਂ ਨਾਲੋਂ ਮਤਲਬ ਰੋਸਟ ਚਲੋ ਕਰਦਾ ਵਾ ਆਪਾਂ ਮੀਨਸ ਉਹਦੀ ਵੀ ਪ੍ਰਵਾਹ ਨਹੀਂ ਕੋਈ ਕਰੀਦੀ ਚਲੋ ਰੋਸਟ ਕਰਦੇ ਆ ਥੋੜਾ ਹੋਰ ਆਪਾਂ ਵੀ ਪ੍ਰਮੋਟ ਹੋ ਗਏ 500,000 ਰੁਪਇਆ ਵੱਧ ਆ ਗਿਆ ਹੁਣ ਉਹਨੂੰ ਵੀ ਸਾਡੇ ਰੋਸਟ ਦੇ ਨਾਲ ਫਿਰ ਹੋਰ ਕੀ ਅੱਛਾ ਉਦਾਂ ਆਂਦੇ ਨਹੀਂ ਸੀ ਆਂਦੇ ਹੋਣਗੇ ਮੈਮ ਵੇਖੋ ਵੇਖੋ ਮੈਂ ਤੁਹਾਨੂੰ ਦੱਸਦਾ ਵਾਂ ਉਹਨਾਂ ਦਾ ਕੰਟੈਂਟ ਵੀ ਚੱਲਦਾ ਚਲੋ ਰੋਸਟਰ ਹੈਗੇ ਨੇ ਜੀ ਸਦਕੇ ਰੋਸਟ ਕਰਨ ਅਸੀਂ ਉਹਨਾਂ ਦੇ ਰੋਸਟ ਵੇਚਦੇ ਆ ਮੈਂ ਵੀ ਵੇਚਦਾ ਵਾਂ ਹੱਸਦਾ ਵੀ ਮੈਂ ਲੋਕਾਂ ਨੂੰ ਜੋ ਰੋਸਟ ਕਰਦਾ ਵਾ ਚਲੋ ਹੱਸਦਾ ਵੀ ਇਸ ਗੱਲੋਂ ਵਧੀਆ ਗੱਲ ਰੋਸਟ ਕਰਨ ਵਧੀਆ ਉਹਨਾਂ ਦਾ ਆਪਣਾ ਕੰਮ ਆ ਸਾਡਾ ਆਪਣਾ ਵੱਖਰਾ ਕੰਮ ਆ ਉਹਨਾਂ ਦਾ ਵੱਖਰਾ ਕੰਮ ਹੈਗਾ ਠੀਕ ਆ ਬਾਕੀ ਚਲੋ ਰੋਸਟ ਕਰਨ ਇੱਥੇ ਵੀ ਰੋਸਟ ਕਰੂਗਾ ਹੁਣ ਕੋਈ ਨੀ ਕਰ ਲੈਣ ਰੋਸਟ ਤੇ ਮੈਂ ਰੋਸਟਿੰਗ ਦੀ ਪਰਵਾਹ ਨਹੀਂ ਕਰਦਾ ਉਹਨਾਂ ਨੂੰ ਮੌਕਾ ਨਾ ਦੋ ਮੈਂ ਮੌਕਾ ਦੇ ਰੋਸਟ ਕਰਨ ਦਾ ਜਿਹੜੇ ਸਿੰਪਲ ਵਲੌਗ ਬਣਾਉਂਦੇ ਆ ਸਿੰਪਲ ਵਲੌਗ ਹਨਾ ਲੋਕੀ ਉਹਨਾਂ ਦਾ ਵੀ ਰੋਸਟ ਕਰ ਦਿੰਦੇ ਆ ਹੁਣ ਮੇਰੀ ਸਿਸਟਰ ਆ ਬਾਹਰ ਗਈ ਆ ਠੀਕ ਆ ਜੀ ਸਿੰਪਲ ਉੱਥੇ ਵਲੌਗਿੰਗ ਕਰਦੀ ਆ ਜਿੱਦਾਂ ਇਦਾਂ ਮਤਲਬ ਸਾਰਾ ਵਿਖਾ ਰਹੀ ਇਦਾਂ ਮਤਲਬ ਲੋਕਾਂ ਨੂੰ ਸਿਖਾ ਹੀ ਰਹੀ ਹੈ ਕਿੱਦਾਂ ਰੋਡ ਕ੍ਰੋਸ ਕਰਨੀ ਇਹ ਵੋ ਹੁਣ ਇਹਦੇ ਚ ਕੀ ਉਹਨੇ ਗਲਤ ਕਰ ਦਿੱਤਾ ਲੋਕੀ ਇੱਥੇ ਵੀ ਰੋਸਟ ਕਰਦੇ ਸੀਗੇ ਮਤਲਬ ਉਹਨਾਂ ਨੂੰ ਨਾ ਇੱਕ ਕੰਟੈਂਟ ਚਾਹੀਦਾ ਵਾ ਉਹਨਾਂ ਨੂੰ ਕੰਟੈਂਟ ਚਾਹੀਦਾ ਵਾ ਉਹਨਾਂ ਨੇ ਰੋਸਟ ਕਰ ਦੇਣਾ ਹੁਣ ਜਦੋਂ ਉਹਦੀ ਰੀਚ ਡਾਊਨ ਹੋਈ ਨਹੀਂ ਹੁਣ ਮੇਰਾ ਕੰਟੈਂਟ ਨਵਾਂ ਨਵਾਂ ਇੱਕ ਹਿਸਾਬ ਦਾ ਹੋ ਜਾਣਾ ਉਹਨੇ ਮੇਰੇ ਤੇ ਦੁਬਾਰਾ ਰੋਸਟ ਕਰ ਦੇਣਾ ਤੁਸੀਂ ਬਹੁਤ ਜ਼ਿਆਦਾ ਚਰਚਾ ਦੇ ਵਿੱਚੋਂ ਤਾਂ ਹੀ ਤਾਂ ਅਸੀਂ ਤੁਹਾਡੇ ਕੋ ਆਏ ਪਰ ਚਰਚਾ 'ਚ ਰਹਿਣ ਦਾ ਕਾਰਨ ਵੀ ਤੁਸੀਂ ਖੁਦ ਹੀ ਹੋ ਹੈਨਾ ਇਹ ਬਦਮਾਸ਼ੀ ਟਾਈਪ ਜਾਂ ਜੋ ਇਹ ਮਤਲਬ ਚੀਜ਼ਾਂ ਹੁੰਦੀਆਂ ਇਹਨਾਂ ਨੂੰ ਨਹੀਂ ਕਰਨਾ ਨੈਕਸਟ ਟਾਈਮ ਤੋਂ ਬਦਮਾਸ਼ੀ ਮੈਮ ਦੇਖੋ ਬਦਮਾਸ਼ੀ ਦਾ ਕੀ ਚੱਕਰ ਆ ਇਹ ਕੁਝ ਨਹੀਂ ਰੱਖਿਆ ਨਾ ਕੰਮਾਂ 'ਚ ਜੀ ਬਟ ਤੁਸੀਂ ਵੀ ਕਰਦੇ ਹੋ ਨਾ ਰੀਲਸ ਬਣਾਉਂਦੇ ਹੋ ਮਤਲਬ ਬਦਮਾਸ਼ੀ ਚਲੋ ਕਰਨ ਦੇ ਲਾਇਕ ਨਹੀਂ ਹੋ ਚੁੱਕਾ ਮਤਲਬ ਲੇਕਿਨ ਉਹਨਾਂ ਤੇ ਰੀਲਸ ਬਣਾਉਣਾ ਉਹਨਾਂ ਤੇ ਨਸ਼ੇ ਨੁਸ਼ੇ ਵਾਲੀ ਗੱਲ ਕਰਨਾ ਇਹਨਾਂ ਸਭ ਚੀਜ਼ਾਂ ਤੋਂ ਦੂਰ ਰਿਹਾ ਕਰੋ ਬਿਕੋਜ਼ ਤੁਹਾਨੂੰ ਕੁਝ ਲੋਕ ਨੇ ਜੋ ਫੋਲੋ ਕਰਦੇ ਨੇ ਤੁਹਾਡੀ ਏਜ ਦੇ ਹੋਣਗੇ ਜਾਂ ਤੁਹਾਡੇ ਤੋਂ ਵੱਡੇ ਹੋਣਗੇ ਉਹਨਾਂ ਨੂੰ ਗਲਤ ਮੈਸੇਜ ਆਉਂਦਾ ਹੈ ਹਾਂਜੀ ਇਸ ਗੱਲ ਨਾਲ ਸਹਿਮਤ ਹੋ ਨਾ ਮੈਮ ਦੇਖੋ ਵੇਖੋ ਹੁਣ ਜਿੱਦਾਂ ਸੌਂਗਸ ਆਉਂਦੇ ਆ ਸੌਂਗਸ ਆਉਂਦੇ ਆ ਨਸ਼ਿਆਂ ਵਾਲੇ ਸੌਂਗਸ ਆਉਂਦੇ ਆ ਠੀਕ ਹੈ ਜਾਂ ਫਿਲਮ ਬੰਦੀ ਨਸ਼ਿਆਂ ਵਾਲੀ ਇਹ ਮੈਮ ਆਪਣੇ ਆਪ ਤੇ ਡਿਪੈਂਡ ਕਰਦਾ ਫਿਰ ਕੀ ਗੱਲ ਉਹੀ ਆ ਜਾਂਦੀ ਹੈ ਮਤਲਬ ਤੁਸੀਂ ਵੀ ਕਰਨਾ ਹੀ ਹੈ ਨਹੀਂ ਮੈਮ ਕਰਨਾ ਕੁਝ ਨਹੀਂ ਮੈਂ ਜਸਟ ਇੱਕ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਬੰਦਾ ਜੋ ਕਰਦਾ ਕਰੇ ਠੀਕ ਹੈ ਜੀ ਬਟ ਉਹਨਾਂ ਵੱਲ ਵੇਖ ਕੇ ਸਿੱਖਣਾ ਨਹੀਂ ਚਾਹੀਦਾ ਚੰਗੀਆਂ ਚੀਜ਼ਾਂ ਸਿੱਖੋ ਹੁਣ ਦੇਖੋ ਮਾੜੀ ਚੀਜ਼ ਤੇ ਬੰਦਾ ਵੀਡੀਓ ਬਣਾਉਂਦਾ ਠੀਕ ਹੈ ਜੀ ਕੋਈ ਕੰਟੈਂਟ ਹੁੰਦਾ ਹੁਣ ਮੈਮ ਕੱਲ ਨੂੰ ਮੈਂ ਚਲੋ
रिश्ता बना लैने कुड़ी नूं ते मुंडे नूं दोनां नूं शर्म हुंदी आ कि आपां कोई गलत काम नहीं करना मतलब कोई छड्डण छड्डण वाली चीज नहीं करनी है ना ओही रिलेशन च होना ते लोकी कहंदे आ चल कोई नहीं छड्ड दो मतलब हुंदा ही आ मेरा मीन्स पहले एक रिलेशन हुंदा सीगा मैं उस ते वीडियो भी पाई हुई है ते उस ते रोस्ट भी होया वा ते ट्रोल भी बड़े होए आ कि इदां कुड़ी दे वीडियो पाती कुड़ी दी वीडियो पाती यही मैम एक डर हुंदा वा ते रिश्ता हो जांदा ना थोड़ा थोड़ी शर्म हुंदी आपस च सारयां नूं शर्म हुंदी आ कुड़ी नूं भी शर्म होगी कल नूं मैनूं छड्डण लग्गिया मुंडे नूं भी शर्म होगी इह गल हुंदी हुण कई लोग सीरियस नहीं रिलेशनशिप नूं हना हुण लोकां वास्ते कई वास्ते मजाक हुंदा वा हर एक दी अपनी लाइफ आ अपनी सोच हैगी हना उहने ब्लॉगर कह लो जो ब्लॉग्स बनांदे आ रील्स बनांदे अक्सर देखदे आ डिवोर्स दा पाया हुंदा कि डिवोर्स हो रहा इहनां दा या छड्ड गई या ये वो ते ए तो कोई वड्डी गल नहीं है कि तुसीं इस पिछे कीता ओ ते मैम देखो अपना अपने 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 करम है गया ना किसे दी निभ जांदी किसे ओ ते चलो आपां कहने आ चलो जो भी हुंदा वा सही हुंदा रहे ना मयंक शर्मा की करेगा जिवें स्टार्टिंग से गया ना इक ते एम मींस देखो इंस्टाग्राम हो गया ना ए अपना परमानेंट नहीं हैगा हुण टिकटॉक सीगा ना ओ भी लोकी परमानेंट समझ बैठे पर ओ भी परमानेंट नहीं रहा नहीं हुण इंस्टा तक पता कदों की हो जाए बैन वगैरह भी हो सकदा जे टिकटॉक बैन हो गया ना पहले मीन्स लाइफ च सोचा हैगा जो थोड़ी एज होर छोटी हुंदी हैगी जो रील्स नहीं बनाई दी आई कि यार रील्स ते थोड़े लाइक्स आया करन थोड़े फॉलोअर्स आ जदा तुसी गोलियां टॉफियां लैन जांदे सी अगे दसो ते मीन्स इदा रील्स ते थोड़े हो जिए थोड़े माड़े मोटे फेमस हो जिए उस तो बाद हुण चलो थोड़ा बहुत होया वा फेमस थोड़े बहुत चलो होए हैं मैं नहीं कहंदा मैं लोग कहंदे ने ठीक है अच्छा अच्छा फॉलो करदे ने बहुत फेमस होया है मैम देखो कोई गल सी तुसी इंटरव्यू लाइयो ते लैन आए जे नहीं मैं जिन्ना ते गलबात नहीं हुंदी मैं उहनां कोल भी चल जांदी नहीं नहीं चलो मैम देखो जिदा कि हुण हुण मीन्स हुण बैठे ना ते हुण एम हैगा वा कि चलो कोशिश करांगे बाकी रब दे आसरे या जो भी हुंदा वा ना अजे ते कुछ कह बोल नहीं सकदे जिदा मीन्स इंटरव्यू सॉरी बोलदा पिया वैसे ਤੁਸੀਂ ਜਿਹੜੇ ਉਹ ਲੁੱਕ ਜੀ ਦਿੰਦੇ ਇੱਕ ਵਾਰੀ ਦੇਖ ਦਿਖਾਇਓ ਜਿਹੜੀ ਉਹ ਬਦਮਾਸ਼ੀ ਜੇ ਟਾਈਪ ਵਾਲੀ ਤੁਹਾਡੀ ਲੁੱਕ ਹੁੰਦੀ ਹੈ ਬਦਮਾਸ਼ੀ ਟਾਈਪ ਵਾਲੀ ਹਾਂ ਆ ਜਿਹੜੀਆਂ ਅੱਖਾਂ ਜੀ ਐ ਕਰਦੇ ਹੁੰਦੇ ਹੋ ਇਹਨੂੰ ਕਰਨੀਆਂ ਨਹੀਂ ਆਉਂਦੀਆਂ ਕਰਿਓ ਜਰਾ ਆ ਬਾਲ ਮੜੇ ਜੀ ਐ ਕਰੋ ਓ ਓ ਵਾਓ ਦੁਬਾਰਾ ਦੋ ਵਧੀਆ ਨਹੀਂ ਆਇਆ ਨਹੀਂ ਨਹੀਂ ਦੁਬਾਰਾ ਕਰੋ ਉਹ ਵੇਖਣਾ ਇਦਾਂ ਹੁੰਦੇ ਨੇ ਉਹ ਜਿਸ ਹਿਸਾਬ ਦਾ ਸੌਂਗ ਹੁੰਦਾ ਵਾ ਨਾ ਸੌਂਗ ਦੇ ਹਿਸਾਬ ਨਾਲ ਥੋੜਾ ਐਕਸਪਰੈਸ ਹੁਣ ਮੈਂ ਸੌਂਗ ਥੋੜੀ ਗਾ ਲੈਣਾ ਮੈਨੂੰ ਤਾਂ ਆਉਂਦਾ ਨਹੀਂ ਚਲੋ ਤੁਸੀਂ ਇੱਕ ਵਾਰੀ ਲੁੱਕ ਦੋ ਵਧੀਆ ਹੀ ਦੁਬਾਰਾ ਫੇਰ बदमाश मतलब खास खास अपने चार पांच ही हुंदे कई उन्हां चो भी आ जिहड़े कमेंट्स विच फालतू बोलदे आ ते मुंह ते जान जान करदे आ ठीक है हुण जिहड़े लोग आ ना जिहड़े कमेंट करदे आ ठीक है ਉਹ ਮੇਰੇ ਮੂੰਹ ਤੇ ਆ ਕੇ ਕੁਛ ਨਹੀਂ ਬੋਲ ਸਕਦੇ ਹਨਾ ਇਹ ਗੱਲ ਹੈਗੀ ਉਹ ਮੇਰੇ ਮੂੰਹ ਤੇ ਕਿਉਂਕਿ ਤੁਸੀਂ ਉਹ ਡਾਇਲੌਗ ਮਾਨਣ ਦਾ ਕੀ ਕਰਦੇ ਨੇ ਟਕੇਰੋ ਕਿੱਦਾਂ ਕਰਦੇ ਨੇ ਟਕੇਰੋ ਪਹਿਲਾਂ ਉਹਨਾਂ ਨੇ ਆ ਕੇ ਤੁਹਾਨੂੰ ਢੱਕ ਦੇਣਾ ਨਹੀਂ ਮੈਂ ਮਿੱਟੀ ਥੋੜੀ ਗੱਲ ਕੀ ਢੱਕ ਦੇਣਾ ਦੱਸ ਹਾਂ
ਬਾਕੀ ਮੈਮ ਕੋਈ ਨੀ ਬਾਕੀ ਇਦਾਂ ਦੀ ਕੋਈ ਗੱਲ ਨੀ ਰਹੇ ਆਪਾਂ ਕੋਈ ਮਤਲਬ ਇਦਾਂ ਬਦਮਾਸ਼ੀ ਬਦਮੂਸ਼ੀ ਰੱਖ ਸੀ ਆਪਣੇ ਚ ਕੋਈ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਕਿ ਤੁਸੀਂ ਜਸਟ ਰੀਲਸ ਬਣਾਉਂਦੇ ਹੋ ਤੁਹਾਡਾ ਮੇਨ ਮੋਟਿਵ ਕੁਝ ਨਹੀਂ ਹੁੰਦਾ ਹੈਗਾ ਇਦਾਂ ਕੁਝ ਮੈਮ ਇਦਾਂ ਕੁਝ ਹੁੰਦਾ ਨਹੀਂ ਬਾਕੀ ਮੈਮ ਵੇਖੋ ਅੱਜ ਕੱਲ ਨਾ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਮੈਂ ਕੋਈ ਆਲਤੂ ਫਾਲਤੂ ਗੱਲ ਨਹੀਂ ਕਰਦਾ ਅੱਜ ਕੱਲ ਮੈਮ ਕੋਈ ਵੀ ਸ਼ਰੀਫ ਨਹੀਂ ਹੈਗਾ ਅੱਜ ਕੱਲ ਸਭ ਦੀ ਬੈਕ ਹੈਗੀ ਹੈ ਸਭ ਦੇ ਲਿੰਕ ਹੁੰਦੇ ਅੱਜ ਕੱਲ ਜਿਹੜੇ ਕਮੈਂਟ ਕਰਦੇ ਆ ਉਹਨਾਂ ਦੀ ਵੀ ਆਪਣੀ ਥਾਂ ਤੇ ਗੱਲਬਾਤ ਹੋਗੀ ਸਾਡੀ ਵੀ ਆਪਣੀ ਥਾਂ ਤੇ ਗੱਲਬਾਤ ਆ ਅੱਛਾ ਚਲੋ ਛੱਡੋ ਮੈਨੂੰ ਇਹ ਦੱਸੋ ਜਿਹੜੇ ਡਾਇਰੈਕਟਰ ਸਾਹਿਬ ਕਿੱਥੇ ਸਾਡੇ ਜਿਹੜੇ ਡਾਇਰੈਕਟ ਕਰ ਦਿੰਦੇ ਤੁਹਾਡੀਆਂ ਰੀਲਸ ਉਹ ਵੱਡੇ ਡਾਇਰੈਕਟਰ ਸਾਹਿਬ ਤੁਹਾਡੇ ਬ੍ਰਦਰ ਇਨ ਲੋ ਅੱਛਾ ਉਹ ਡਾਇਰੈਕਟਰ ਹੈ ਨਾ ਉਹ ਹਾਂਜੀ ਅੱਛਾ ਡਾਇਰੈਕਟਰ ਵੀ ਤੁਹਾਡੇ ਘਰ ਦੇ ਵਿੱਚ ਹੀ ਹੈ ਨਹੀਂ ਮੈਮ ਉਦੋਂ ਮੀਨ ਜਦੋਂ ਏਂਜਲ ਹੁੰਦੀ ਸੀਗੀ ਨਾ ਉਦੋਂ ਵੀਡੀਓਜ਼ ਵਗੈਰਾ ਮਤਲਬ ਆਪਾਂ ਇੱਕ ਦੂਜੇ ਦੇ ਬਣਾਉਂਦੇ ਸੀ ਉਹ ਸਾਡੀ ਬਣਾਉਂਦੇ ਤੁਹਾਨੂੰ ਹੀ ਨਹੀਂ ਪਤਾ ਕਿ ਡਾਇਰੈਕਟਰ ਕੌਣ ਆ ਉਦੋਂ ਉਹ ਡਾਇਰੈਕਟਰ ਦੀ ਪ੍ਰਮੋਸ਼ਨ ਤੁਸੀਂ ਕਹਿੰਦੇ ਨੇ ਉਹ ਕਹਿੰਦੇ ਨੇ ਮੈਂ ਡਾਇਰੈਕਟਰ ਆ ਉਹਨਾਂ ਡਾਇਰੈਕਟਰ ਕਿਹੜੀ ਮੂਵੀ ਡਾਇਰੈਕਟ ਕੀਤੀ ਆ ਸੱਚ ਉਹਨਾਂ ਨੇ ਨਹੀਂ ਮੈਮ ਡਾਇਰੈਕਟ ਨਹੀਂ ਇਟ ਮੀਨਸ ਉਹਨਾਂ ਨੇ ਮੀਨਸ ਹੈਂਡਲਿੰਗ ਵਗੈਰਾ ਹੁੰਦੀ ਨਾ ਜਿੱਦਾਂ ਆਪਾਂ ਵੀਡੀਓਜ਼ ਵਗੈਰਾ ਬਣਾਉਂਦੇ ਆਪਾਂ ਮਜ਼ਾਕ ਮਜ਼ਾਕ ਚ ਕਹਿ ਦਿੰਦੇ ਆ ਉਹ ਡਾਇਰੈਕਟਰ ਸਾਹਿਬ ਆਪਾਂ ਐਦਾਂ ਸੀ ਨਾ ਤਾਂ ਮੈਂ ਕਿਹਾ ਮੈਂ ਕਿ ਉਹ ਡਾਇਰੈਕਟਰ ਸਾਹਿਬ ਦੇ ਹੈਗੇ ਨੇ ਇੱਕ ਅੱਛਾ ਹੋਰ ਸੁਣਾਓ ਹੋਰ ਬਸ ਮੈਮ ਤੁਸੀਂ ਦੱਸੋ ਹੁਣ ਜੇ ਮੈਂ ਜ਼ਿਆਦਾ ਸੁਣ ਲਿਆ ਅਗਲੇ ਨੇ ਮੈਨੂੰ ਨਹੀਂ ਛੱਡਣਾ ਨਹੀਂ ਮੈਮ ਇੱਦੇ ਐਡੀ ਨਹੀਂ ਗੱਲ ਹੁੰਦੀ ਇਹ ਬਸ ਪਤਾ ਗੱਲ ਕੀ ਹੁੰਦੀ ਆ ਜਿਹੜੇ ਕੁੱਤੇ ਹੁੰਦੇ ਨਾ ਉਹ ਪਿੱਛੇ ਹੀ ਭੌਂਕਦੇ ਆ ਉਹ ਕਦੀ ਅੱਗੇ ਨਹੀਂ ਆ ਸਕਦੇ ਉਹ ਮੀਨਸ ਜੇ ਅੱਗੇ ਆ ਗਏ ਤੁਹਾਡੇ ਕੁੱਤਾ ਤੁਸੀਂ ਛੱਡ ਦੇਣਾ ਅੱਗੇ ਮੈਮ ਅੱਗੇ ਆ ਜਾਣਗੇ ਮੈਂ ਸਿੱਧੀ ਗੱਲ ਕਹਿੰਦਾ ਅੱਗੇ ਆ ਜਾਣਗੇ ਤੇ ਕੋਈ ਪ੍ਰੋਬਲਮ ਨਹੀਂ ਹੈਗੀ ਚਲੋ ਠੀਕ ਹੈ ਚਲੋ ਅਸੀਂ ਨਹੀਂ ਤੇ ਚਲੋ ਸਾਡੇ ਬੈਕ ਹੀ ਚਲੋ ਹੋ ਜੀ ਸਾਡੇ ਅਸੀਂ ਇਹ ਆਪਣੀ ਕਹਿੰਦੇ ਸਾਡੇ ਪਿੱਛੇ ਕੁਛ ਨਹੀਂ ਦੇਖੋ ਸਭ ਦੀ ਬੈਕ ਹੈਗੀ ਅੱਜ ਕੱਲ੍ਹ ਠੀਕ ਹੈ ਅੱਜ ਕੱਲ੍ਹ ਬੱਚੇ ਤੋਂ ਬੱਚਾ ਸ਼ਰੀਫ ਕੋਈ ਵੀ ਨਹੀਂ ਗਾ ਠੀਕ ਹੈ ਬਾਕੀ ਆਪਾਂ ਇਹਨਾਂ ਦੇ ਏਦਾਂ ਦੇ ਕੰਮਾਂ ਚ ਪੈਂਦੇ ਨਹੀਂ ਮੈਂ ਇੱਕ ਫੈਮਿਲੀ ਵੇਖਣੀ ਪੈਂਦੀ ਸਾਨੂੰ ਹੁਣ ਮੇਰੇ ਫਾਦਰ ਸਾਹਿਬ ਨਹੀਂ ਹੈਗੇ ਠੀਕ ਹੈ ਹੁਣ ਠੀਕ ਹੈ ਹੁਣ ਮੈਮ ਜੇ ਮੈਂ ਅਗਲੇ ਨੂੰ ਕਹਿ ਦਵਾਂ ਨਾ ਕਿ ਵੀਰ ਮੈਂ ਨਹੀਂ ਲੜਨਾ ਹੈਗਾ ਮੈਂ ਏਦਾਂ ਦੇ ਮੁੱਦਾ ਤੇ ਉਹ ਬੰਦਾ ਇਹ ਨਾ ਸਮਝੇ ਕਿ ਮੈਂ ਡਰ ਗਿਆ ਵਾਂ ਉਹ ਬੰਦਾ ਇਹ ਸਮਝਿਆ ਕਰੇ ਇੱਕ ਫੈਮਿਲੀ ਪ੍ਰੋਬਲਮ ਹੈਗੀ ਆ ਇਹ ਗੱਲ ਹੁੰਦੀ ਹੈ ਬਾਕੀ ਮੈਮ ਏਦਾਂ ਦੀ ਕੋਈ ਗੱਲ ਹੈਗੀ ਨਹੀਂ ਆਪਣੇ ਚ ਧਮਕੀ ਦੇਣੀ ਕਿਸੇ ਨੂੰ ਕੋਈ ਮੈਸੇਜ ਦੇਣਾ ਨਹੀਂ ਮੈਮ ਧਮਕੀ ਆਪਾਂ ਕਿਸੇ ਨੂੰ ਦੇਣੀ ਹੈਗੀ ਲੋਕੀ ਧਮਕੀਆਂ ਦਿੰਦੇ ਹੈਗੇ ਆ ਬਾਕੀ ਜੋ ਕਿ ਬਹੁਤ ਗਲਤ ਹੈ ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਮੈਂ ਗੱਲ ਕੀ ਦੇਖੋ ਜਦੋਂ ਜਿਵੇਂ ਆਪਾਂ ਕੋਈ ਮੀਨਸ ਆਪਾਂ ਕਿਸੇ ਨੂੰ ਟੋਰਚਰ ਕਰਕੇ ਰੀਲ ਬਣਾ ਕੇ ਪਾ ਰਹੇ ਗਲਤ ਕਰ ਰਹੇ ਆ ਕੋਈ ਸਾਨੂੰ ਧਮਕੀਆਂ ਦੇਣੀਆਂ ਬਣਦੀਆਂ ਵਾ ਇਦਾਂ ਬੇਫਜ਼ੂਲ ਧਮਕੀਆਂ ਨਾ ਦੇਣ ਦੀ ਕੋਈ ਮਤਲਬ ਨਹੀਂ ਬਣਦਾ ਹਾਂ ਤਾਂ ਸਿਰਫ ਭਾਬੀ ਜੀ ਦੇ ਨਾਲ ਹੀ ਤਾਂ ਵੀਡੀਓ ਬਣਾ ਰਹੇ ਆ ਉਹ ਤਾਂ ਜਾਇਜ਼ ਹੀ ਆ ਹਨਾ ਬਸ ਇਦਾਂ ਮੈਮ ਧਮਕੀਆਂ ਵਗੈਰਾ ਦਿੰਦੇ ਆ ਤੇ ਬਸ ਇਹੀ ਕਹਿਣਾ ਚਾਹੁੰਦਾ ਕਿ ਧਮਕੀਆਂ ਦੇਣ ਦਾ ਕੋਈ ਮਤਲਬ ਨਹੀਂ ਬਣਦਾ ਨਾਲੇ ਮਾਂ ਪਿਓ ਸਭ ਦੇ ਸਾਂਝੇ ਹੁੰਦੇ ਆ ਠੀਕ ਹੈ ਪਰ ਮੈਮ ਵੇਖੋ ਮੈਂ ਕਹਿੰਦਾ ਮੈਂ ਬਦਮਾਸ਼ੀ ਕਰਦਾ ਨਹੀਂ ਮੈਮ ਉਹ ਕੰਮ ਨੇ ਆਪਾਂ ਕਰੀਦੇ ਗਾਲਾਂ ਵਗੈਰਾ ਕੱਢੀਆਂ ਰੀਲਸ ਬਣਾਈ ਆ ਠੀਕ ਹੈ ਵੇਖੋ ਮੈਮ ਕਈ ਵਾਰੀ ਨਹੀਂ ਬਰਦਾਸ਼ਤ ਹੁੰਦਾ ਹੈਗਾ ਹੁਣ ਮੈਂ ਹਾਰ ਕੇ ਕਮੈਂਟ ਹੀ ਆਫ ਕਰਤੇ ਸੀ ਜਦੋਂ ਮੈਂ ਤੁਹਾਡੀ ਸਿਹਤ ਆ ਨਾ ਤੁਸੀਂ ਰੀਲਸ ਹੀ ਬਣਾ ਸਕਦੇ ਹੋ ਬਦਮਾਸ਼ੀ ਵਾਲੀਆਂ ਕਰ ਲੈਂਦੇ ਮੈਮ ਸਿਹਤ ਤੇ ਫਿਰ ਸਿਹਤ ਤੇ ਆਪਣੀ ਓਕੇ ਹੈਗੀ ਆ ਗਿਆ ਨਾ ਐਕਸਪ੍ਰੈਸ਼ਨਸ ਸਿਹਤ ਕਰਦਾ ਫਿਰ ਇੱਕ ਵਾਰੀ ਫਿਰ ਉਹ ਮੈਮ ਜਦੋਂ ਲੱਗਾ ਮੈਂ ਨਾ ਸਾਊਂਡ ਲੱਗੇ ਉਸ ਹਾਂ ਨਾ ਪ੍ਰੀਜਾ ਚਲੋ ਕਿਸੇ ਯੂਥ ਨੂੰ ਕੋਈ ਅੱਛਾ ਚੱਜ ਦਾ ਮੈਸੇਜ ਦੇਣਾ ਹੋਵੇ ਮੈਂ ਸਭ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਕਿ ਆ ਲੜਾਈਆਂ ਝਗੜਿਆਂ ਤੋਂ ਦੂਰ ਰਹੋ ਇਹ ਕੰਮ ਨਾ ਕਰੋ ਬਾਕੀ ਨਸ਼ੇ ਪੱਤਿਆਂ ਤੋਂ ਵੀ ਦੂਰ ਰਹੋ ਉਹ ਤੇ ਜਿਹੜੀਆਂ ਰੀਲਾਂ ਬਣ ਗਈਆਂ ਸੋ ਬਣ ਗਈਆਂ ਠੀਕ ਹੈ ਦੇਖੋ ਮੈਮ ਅੱਜ ਕੱਲ ਕੋਈ ਨਹੀਂ ਸ਼ਰੀਫ ਹੈਗਾ ਠੀਕ ਹੈ ਅੱਜ ਕੱਲ ਸਾਰੇ ਮੰਨਦੇ ਹੋ ਕਿ ਤੁਸੀਂ ਸ਼ਰੀਫ ਨਹੀਂ ਹੋ ਨਹੀਂ ਮੈਮ ਮੈਂ ਸ਼ਰੀਫ ਹਾਂ ਮੈਮ ਮੈਂ ਸ਼ਰੀਫ ਹਾਂ ਮੈਂ ਬਦਮਾਸ਼ ਨਹੀਂ ਹੈਗਾ ਜੇ ਮੈਂ ਬਦਮਾਸ਼ ਕਹਿ ਤਾ ਉਹਨਾਂ ਨੇ ਥੱਲੇ ਕਮੈਂਟ ਕਰਨਾ ਜਣਾ ਇਹ ਹੈ ਤੇ ਉਹ ਕਰ ਦੇਗੇ ਉਹ ਕਰ ਦੇਗੇ ਬਾਕੀ ਇਹ ਗੱਲ ਹੈ ਕਮੈਂਟਾਂ ਤੋਂ ਡਰ ਕੇ ਨਹੀਂ ਮੈਮ ਮੈਂ ਡਰਦਾ ਨਹੀਂ ਕਿਸੇ ਚੀਜ਼ ਤੋਂ ਹੈਗਾ ਇਹ ਗੱਲ ਤੇ ਕਿ ਮੈਂ ਡਰਦਾ ਕਿਸੇ ਚੀਜ਼ ਤੋਂ ਨਹੀਂ ਹੈਗਾ ਸਿਰਫ ਤੇ ਸਿਰਫ ਮੈਂ ਆਪਣੇ ਘਰ ਦਾ ਹੈਗਾ ਕਿ ਝੁਕਦਾ ਜੇ ਸਪਸ਼ਟ ਗੱਲ ਆ ਮੈਨੂੰ ਇੱਕ ਵਾਰੀ ਮੈਸੇਜ ਵੀ ਆਇਆ ਇੱਕ ਬੰਦੇ ਦਾ ਕਿ ਤੈਨੂੰ ਕੁੱਟਣਾ ਮਾਰਨਾ ਮੈਂ ਕਿਹਾ ਵੀਰ ਮੈਂ ਨਹੀਂ ਲੜਨਾ ਹੈਗਾ ਮੈਂ ਨਹੀਂ ਲੜਨਾ ਉਸ ਤੋਂ ਬਾਅਦ ਉਹ ਵੀਰ ਨੇ ਮੈਨੂੰ ਗਾਲਾਂ ਕੱਢੀਆਂ ਮੈਂ ਵੀ ਉਹਨੂੰ ਗਾਲਾਂ ਕੱਢੀਆਂ ਮੈਂ ਡਾਇਰੈਕਟ ਗਾਲਾਂ ਕੱਢੀ ਮੈਂ ਫਿਰ ਦੋ ਚਾਰ ਥਾਵਾਂ ਤੇ ਕਾਨਫਰੰਸ ਵੀ ਲਵਾਈ ਫਿਰ ਉਹਨੇ ਦੁਬਾਰਾ ਕਦੀ ਮੈਨੂੰ ਕੋਲ ਨਹੀਂ ਕੀਤੀ ਨਹੀਂ ਉਹ ਚੀਜ਼ ਗਲਤ ਹੈ ਚਲੋ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਉਹ ਚੀਜ਼ 25-26 ਸਾਲ ਦਾ ਮੁੰਡਾ ਸੀਗਾ ਤੇ ਉਹਨੇ ਮੈਨੂੰ ਫਾਲਤੂ ਬੋਲਿਆ ਤੇ ਮੇਰਾ ਉਦੋਂ ਮਾਈਂਡ ਥੋੜਾ ਹੋਰ ਹਿਸਾਬ ਦਾ ਹੋਇਆ ਹੈਗਾ ਤੇ ਮੈਂ ਵੀ ਉਹਨੂੰ ਗਾਲਾਂ ਗੁਲਾਂ ਕੱਢਤੀਆਂ ਫੋਨ ਤੇ ਬੜੀ ਜ਼ਿਆਦਾ ਲੜਾਈ ਹੋਈ ਸਾਡੀ ਬਾਅਦ ਚ ਕਹਿੰਦਾ ਜੀ ਮੈਂ ਬਦਮਾਸ਼ ਹੈਗਾ ਮੈਂ ਜੇ ਆ ਤੇ ਮੂੰਹ ਬੋਮ ਆ ਤੇ ਮੈਂ ਕਿਹਾ ਚੱਲ ਆ ਜਾ ਫਿਰ ਵੇਖ ਲੈਨੇ ਗੱਲ ਕਰ ਲੈਨੇ ਖਲੋ ਗਏ ਉਹ ਆਇਆ ਵੀ ਨਹੀਂ ਉਸ ਤੋਂ ਬਾਅਦ 25-26 ਸਾਲ ਦਾ ਮੁੰਡਾ ਸੀਗਾ ਤੇ ਮੈਂ 19 ਸਾਲ ਦਾ ਵਾਂ ਇਹ ਗੱਲ ਹੋਈ ਸੀਗੀ ਉਹ ਵੀਰ ਆਇਆ ਹੀ ਨਹੀਂ ਫਿਰ ਉਸ ਤੋਂ ਬਾਅਦ ਫਿਰ ਆਪਾਂ ਵੀ ਕੋਈ ਕਮੈਂਟ ਦਾ ਰਿਪਲਾਈ ਕਰਨਾ ਫਿਰ ਬੰਦ ਕਰਤਾ ਇਸ ਕਰਕੇ ਮੈਂ ਕਮੈਂਟ ਆਫ ਕੀਤੇ ਆ ਕੁੱਤਿਆਂ ਦੀ ਆਵਾਜ਼ ਸੁਣਨ ਨਾਲੋਂ ਵਧੀਆ ਚੁੱਪ ਕਰਕੇ ਬੈਠੇ ਰਹੋ ਕਮੈਂਟ ਕਿਉਂ ਆਪਾਂ ਆਫ ਕਰਤੇ ਆਵਾਜ਼ ਨਹੀਂ ਸੁਣਦੀ ਕਮੈਂਟ ਚ ਕਮੈਂਟ ਜਿੱਦਾਂ ਮੈਮ ਲਿਖਦੇ ਨਾ ਆਪਾਂ ਜਿਵੇਂ ਹੁਣ ਫੋਨ ਫੜਿਆ ਕਮੈਂਟ ਆਇਆ ਨਾ ਬੰਦੇ ਦਾ ਦਿਮਾਗ ਖਰਾਬ ਹੋਣਾ ਚਾਹੁੰਦਾ ਜੀ ਦੇਖੋ ਮੈਮ ਮਾਂ ਗੱਲ ਬਰਦਾਸ਼ਤ ਨਹੀਂ ਕੋਈ ਉਹ ਤਾਂ ਹੈ ਉਹ ਚੀਜ਼ ਬਹੁਤ ਭੈਣ ਦੀ ਗੱਲ ਨਹੀਂ ਕੋਈ ਬਰਦਾਸ਼ਤ ਕਰਦਾ ਉਹ ਚੀਜ਼ ਗਲਤ ਹੈ ਉਹ ਚੀਜ਼ ਮੈਂ ਇਦਾਂ ਹੀ ਸਭ ਨੂੰ ਕਹਿਣਾ ਚਾਹੁੰਦਾ ਜਿੰਨੇ ਵੀ ਇੰਸਟਾਗ੍ਰਾਮਰ ਹੈਗੇ ਆ ਉਹ ਉਹਨਾਂ ਨੂੰ ਆਪਣੇ
ਜਦ ਬੰਦਾ ਜੇਲ੍ਹ ਚ ਬੈਠਾ ਹੁੰਦਾ ਆਪਣੇ ਟੱਬਰ ਰੋ ਜਾਂਦੇ ਜੇ ਪਿੱਛੇ ਜੀ ਬਿਲਕੁਲ ਇਹ ਗੱਲ ਹੁੰਦੀ ਬਾਕੀ ਹੋਰ ਨਹੀਂ ਕੋਈ ਸੋ ਤੁਹਾਡੇ ਨਾਲ ਗੱਲਬਾਤ ਕਰਕੇ ਬੜਾ ਵਧੀਆ ਲੱਗਾ ਇਹ ਸੀ ਟੁੰਨੂ ਜੀ ਦੇ ਬ੍ਰਦਰ ਇਨ ਲਾ ਸੋ ਉਹਨਾਂ ਨੂੰ ਵੀ ਮੁਬਾਰਕਾਂ ਉਹਨਾਂ ਦਾ ਵੀਜ਼ਾ ਵੀਜ਼ਾ ਲੱਗ ਗਿਆ ਕਿ ਨਹੀਂ ਹਲੇ ਉਹ ਮੈਂ ਹਲੇ ਟਰਾਈ ਕਰ ਰਹੇ ਚੱਲਦਾ ਪਿਆ ਹਲੇ ਪ੍ਰੋਸੈਸ ਉਹਨਾਂ ਦਾ ਵੀ ਹਾਂਜੀ ਚਲੋ ਉਹਨਾਂ ਨੂੰ ਵੀ ਸਾਡੇ ਵੱਲੋਂ ਮੁਬਾਰਕਾਂ ਦਿਓ ਕਿ ਭਾਬੀ ਜੀ ਮਤਲਬ ਸੌਰੀ ਐਂਜਲ ਜੀ ਤੁਹਾਡੀ ਸਿਸਟਰ ਵੀ ਬਾਹਰ ਚਲੇ ਗਏ ਸੋ ਇਹ ਸੀਗੇ ਮਯੰਕ ਸ਼ਰਮਾ ਜੀ ਇਹਨਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਾ ਤੁਹਾਨੂੰ ਕਿਹੋ ਜਿਹੀ ਲੱਗੀ ਇੰਟਰਵਿਊ ਸਾਨੂੰ ਜ਼ਰੂਰ ਦੱਸ ਸਕਦੇ ਹੋ ਨੀਚੇ ਦਿੱਤੇ ਗਏ ਕਮੈਂਟ ਸੈਕਸ਼ਨ ਵਿੱਚ ਮਿਲਾਂਗੇ ਨੈਕਸਟ ਟਾਈਮ ਸਤਿ ਸ਼੍ਰੀ ਅਕਾਲ